जी अज डब वाली मंडी च खड़े हाँ तो बाई होरां नाल कराउने गलबात। सही गल। सत श्री अकाल बाई जी, की हाल जी बाई जी। केड़ा पिंड है बाई जी? भाई जगाराम तीर्थ तलवंडी साबो बठिंडा जी। ठीक है जी। की नाम की जी? मेरा नाम राजू है जी। राजू। की नंबर कितना थोड़ा? नंबर सर मैं 78 140 32 262 जी। ठीक है। तो आज नग दिखाओ थोड़े। गां बहुत शानदार है जी, बहुत सोहनी गां है तो बाई दिखाउंदा आपां नूं तोड़ के। ठीक है जी। हाँ जी, देखो कितनी शानदार आ लेवा लूआ, देखो खान बड़े वधिया। इधर दूजी गां भी देखो, आप सारियां कली कली गां बाई तो जोड़ा दिखावांगे तोड़ के ते करदे हैं चेक। बहुत सोहणियां गाइयां बाइयां कोले, बहुत सोहना काम है बाइयां का। हाँ कढ़ाओ गेड़ा बाई। देखो गां देखो जी, क्या बात क्या बात। वाह जी वाह। की मुल मंगते बाई जी ਇਹਦਾ? मुल सर 170 करते हैं जी। 170 किन्नवे सूए है? दूजे सूए जी, 4 दांत। दूजे सूए। ठीक है जी, दूजे सूए गां जी। 170 मुल है जी, बहुत सोहनी गां। पहले सूए कितना दुध दिता जी ने? पहले सूए कितना दुध सी? जितना डब मरवाना जिन्ना मर्जी मरवाओ। पहले सूए ने 35 किलो दिता जी। पहले सूए 35 किलो दुध डब्बे मार के चेक कर सकते हुण जी। कहा कुछ मर्जी लो, गप मरवाना गब्बना हाले जी घट्टो घट्ट 10 तो 15 दिन लो हले सून च। ठीक है जी, 10 तो 15 दिन लो। 45 किलो की गारंटी दे देवांगे जी। ठीक है, 45 किलो हाँ जी। कोई भैन भरा कोई लेके जांदा जी, हाँ 45 किलो की गारंटी ते जाऊगी। ठीक। बाकी ये नहीं हैगा जी, हुण अपनी वीडियो पई जांदी आ हाँ भी गां ये अपनी वीडियो कल ਨੂੰ ਸ਼ੂਟ ਹੋਵੇ ਪਰਸੋਂ ਹੋਵੇ ਨਾ, हाँ ਇਹ ਗਾਂ ਆਪਣੀ ਅੱਜ ਵੀ ਵਿਕ ਸਕਦੀ ਹੈ ਜੀ, ਤੇ ਨਹੀਂ ਪਤਾ 10 ਦਿਨ ਰੁਕੀ ਰਹੇ ਜੀ। बिल्कुल ਕਈ ਵਾਰੀ ਕਸਟਮਰ ਕਹਿੰਦਾ ਜੀ ਉਹੀ ਗਾਂ ਚਾਹੀਦੀ ਹੈ ਮੈਨੂੰ, हाँ ਉਹ ਨਹੀਂ ਹੁੰਦਾ ਹੈ ਨਾ ਜੀ। ਬਿਲਕੁਲ ਆਉਂਦਾ ਜਾਂਦਾ ਰਹਿੰਦਾ ਕਿਉਂਕਿ ਆਪਣਾ ਕੰਮ ਵਪਾਰ ਦਾ ਜੀ। हाँ जी, ਵਪਾਰ ਦਾ ਕੰਮ ਹੈ। ਬਾਈ ਕਹਿੰਦੇ ਵੀ ਵਿਕ ਵੀ ਸਕਦੀ ਹੈ ਭਾਈ ਤੇ ਹੋ ਵੀ ਸਕਦੀ, ਤੁਸੀਂ ਮੌਕੇ ਤੇ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਬਾਈਆਂ ਦੇ ਵਿੱਚ ਨੰਬਰ ਦਿੱਤਾ ਹੋਇਆ। ਦੂਜੀ ਗਾਂ ਆਹ ਦੇਖੋ ਜੀ, ਕਿੰਨੀ ਸੋਹਣੀ ਗਾਂ। ਕਿਆ ਬਾਤ ਕਿਆ ਬਾਤ। ਦੇਖੋ ਜੀ ਲੇਵਾ ਲੋਵਾ ਐਨ ਪੂਰੀ ਓਕੇ, ਪੂਰੀ ਘੈਂਟ ਹੈ ਜੀ ਗਾਂ। ਦੇਖੋ ਜੀ ਇਹਦਾ ਬਾਈ ਜੀ ਕੀ ਮੁੱਲ ਮੰਗਦੇ ਹੋ? ਇਹਦਾ ਸਰ ਹੁਣ 170 ਲੱਖ ਦੀ ਦੇਣੀ। ਅੱਛਾ ਜੀ, 170 ਮੁੱਲ ਮੰਗਦੇ ਆ ਜੀ। ਬਾਕੀ ਬਾਈ ਕਹਿੰਦਾ 1.5 ਚ ਦੇ ਦਾਂਗੇ। ਗਾਂ ਇਹ ਵੀ ਬਹੁਤ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਸੋਹਣੇ ਪਸ਼ੂ ਆ ਬਾਈ ਕੋਲੇ। ਇਹ ਗਾਂ ਵੀ ਆਪਣੀ ਹੈ ਜੀ? ਇਹ ਵੀ ਆਪਣੀ ਹੈ ਜੀ। ਹਾਂਜੀ ਇਹ ਵੀ ਆਪਣੀ ਹੈ। ਠੀਕ ਠੀਕ। ਇਹਦਾ ਕੀ ਮੁੱਲ ਮੰਗਦੇ ਹੋ? ਨੇੜੇ ਸੱਦਣ ਦੇ ਮਾਰੇ ਇਹਨਾਂ ਨੇ ਮੁੱਲ ਲੱਖ ਕਹੀ ਜਾਈਏ। ਹਾਂ ਹਾਂ ਬਿਲਕੁਲ ਸਹੀ ਗੱਲ। ਵੀਡੀਓ ਚ ਕੀ ਹੁੰਦਾ ਜੀ, ਬੰਦਾ ਗਾਹਕ ਨੂੰ ਸੱਦਣ ਦਾ ਮਾਰਾ ਮੁੱਲ ਕਹਿੰਦਾ ਲੱਖ ਰੁਪਏ। ਹਾਂ ਮੁੱਲ ਘੱਟ ਮੰਗ ਲੈਂਦਾ। 2 ਲੱਖ ਮੁੱਲ ਮੰਗਣ ਲੱਗ ਜਾਂਦਾ, ਜੋ ਗੱਲ ਨਹੀਂ ਹੈਗੀ। ਹਾਂ ਵੀ ਇਹਦਾ ਮੁੱਲ ਹੈਗਾ ਬਿਲਕੁਲ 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 ਜਾਣਕਾਰੀ ਲੈਣ ਵਾਲਾ ਵੀ ਰੱਖਦਾ ਜੀ। ਬਿਲਕੁਲ ਬਿਲਕੁਲ। ਦਾ ਕੌਣ ਲੱਖ ਰੁਪਏ ਹਾਂ ਬਿਲਕੁਲ ਬਿਲਕੁਲ। ਜਾਇਜ਼ ਆਪਣਾ ਰੇਟ ਹੈ, ਜੈਨੂਨ ਨਹੀਂ ਆਪਣਾ ਰੇਟ। ਹਾਂ ਠੱਗੀ ਚੋਰੀ ਵਾਲਾ ਕੰਮ ਹੈ ਨਹੀਂ, ਉਹ ਬਹੁਤ ਵਧੀਆ ਕੰਮ ਆ ਬਾਈਆਂ। ਤੁਸੀਂ ਆਹ ਗਾਂ ਦੇਖ ਲਓ, ਬਹੁਤ ਸੋਹਣੀ ਗਾਂ ਇਹ ਵੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਦੇਖੋ ਜੀ ਪਸ਼ੂ ਪਸ਼ੂ ਦਾ ਮੁੱਲ ਹੈ ਜੀ। ਇਹਦਾ ਕੀ ਰੇਟ ਮੰਗਦੇ ਬਾਈ ਜੀ? 1.25 ਲੱਖ ਮੰਗਦੇ ਆ ਜੀ। ਇਹਦਾ 1.25 ਲੱਖ ਮੰਗਦੇ ਜੀ। ਗਾਂ ਇਹ ਵੀ ਬਹੁਤ ਸੋਹਣੀ ਹੈ ਤੇ ਜਿਨ੍ਹਾਂ ਨੇ ਲੈਣਾ ਬਾਈ ਨਾਲ ਜ਼ਰੂਰ ਸੰਪਰਕ ਕਰੋ, ਨੰਬਰ ਵਿੱਚ ਦਿੱਤਾ। ਇਹ ਕਿੰਨਵੇਂ ਸੂਏ ਆ? ਇਹ ਵੀ ਦੂਜੇ ਸੂਏ ਆ। ਆਹ ਗਾਂ ਕਿੰਨੇਵੇਂ ਸੂਏ ਆ? ਇਹ ਆਪਾਂ ਪਤਾ ਕੀ ਗੱਲ ਆ ਭਰਾ ਜੀ, ਹਾਂਜੀ ਆਪਾਂ ਜਿੰਨੀਆਂ ਵੀ ਗਾਈਆਂ ਲੈਂਦੇ ਹਾਂ ਹਾਂ ਪਹਿਲੇ ਜੇ ਦੂਜੇ ਸੂਏ ਲੈਂਦੇ ਆ। ਪਹਿਲੇ ਦੂਜੇ ਸੂਏ ਲੈਣੇ ਆ। ਆਪਾਂ ਇਹ ਨਹੀਂ ਹੈਗਾ ਮੰਨ ਲਓ ਬਿਲਕੁਲ ਤੀਜੇ ਚੌਥੇ ਸੂਏ ਲੈ ਹਾਂ ਲਈਏ। ਬਿਲਕੁਲ ਬਿਲਕੁਲ। ਤੇ ਆਪਣੇ ਕੋਲੇ ਆਹ ਗਾਂ 1.25 ਲੱਖ ਮੁੱਲ ਹੈ ਜੀ। ਇਹਦਾ 1.25 ਲੱਖ ਹਲੇ ਘੱਟੋ ਘੱਟ ਇਹ ਬਾਹਲਾ ਨਹੀਂ ਮੈਂ ਤੁਹਾਨੂੰ ਕਹਿੰਦਾ ਜੀ। ਹਾਂਜੀ 15 ਤੋਂ 20 ਦਿਨ ਹਲੇ 20 ਤੋਂ ਵੀ ਜ਼ਿਆਦਾ ਲੈ ਜੀ, 25 ਦਿਨਾਂ ਮੁੱਲ ਲੈ ਜੀ। ਠੀਕ ਹੈ, 25 ਦਿਨਾਂ ਨੂੰ ਲੈ ਹਲੇ ਜੂਗੇ। ਚਾਹ ਵੀ ਕੱਚੀ ਬਹੁਤ ਗਾਂ ਜੀ। ਹਾਂ ਹਾਂ ਸਾਰੀਆਂ 2 ਦਿਨ 4 ਦਿਨ ਕੰਮ ਲੈਂਦੇ ਆਪਾਂ। ਇੱਕ ਗਾਂ ਉਹ ਆ ਜੀ, ਹਾਂਜੀ ਪੂਰਾ ਦੁੱਧ ਕੱਢੀ ਜਾਂਦੇ ਜੀ। ਉਧਰ ਦੁੱਧ ਕੱਢੀ ਜਾਂਦੇ ਆ। ਆ ਪਿੱਛੇ ਇਹਦਾ ਕੀ ਰੇਟ ਰੂਟ ਹੈ? ਇਹ ਵੀ ਆਪਾਂ ਉਵੇਂ ਹੀ ਦਿਖਾ ਦਿੰਦੇ ਆ, ਦੁੱਧ ਕੱਢਦੇ ਆਂ ਦੇ। ਆਵੇ ਦੁੱਧ ਲੈਣ ਵਾਲੇ ਵੀ ਖੜੇ ਆ ਬਰੋਬਰ ਹੀ। ਹਾਂਜੀ ਹਾਂਜੀ ਇੱਕ ਉਹ ਬਾਲਟੀ ਭਰੀ ਪਈ ਹੈ ਜੀ, ਉਹ ਵੀ ਦੁੱਧ ਦੀ, ਉਹ ਤੁਸੀਂ ਦੇਖ ਸਕਦੇ ਹੋ। ਹਾਂਜੀ ਇੱਕ ਆ ਬਾਈ ਚੋਈ ਜਾਂਦਾ। ਆਹ 2 ਕੈਨੀਆਂ ਇੱਧਰ ਭਰੀਆਂ ਪਈਆਂ। ਇਹ ਥੱਲੇ ਇਸ ਟਾਈਮ ਮੌਕੇ ਤੇ ਹੁਣ 45 ਕਿਲੋ ਦੁੱਧ ਰੈਡੀ ਹੈ ਜੀ। ਅੱਛਾ ਤੇ ਅੱਛਾ। ਮੁੱਲ ਇਹਦਾ ਵੀ 170 ਆ ਜੀ। ਇਹਦਾ 170 ਮੁੱਲ ਆ। 45 ਕਿਲੋ 45 ਕਿਲੋ ਚਵਾ ਦਾਂਗੇ ਹੁਣ ਜੀ। 2 ਗੁੰਨੇ ਚਵਾ ਦਾਂਗੇ। ਨੂੰ ਕਹੇ ਵੀ ਚੋ ਕੇ ਲੈ ਕੇ ਆਣਾ। ਹਾਂ ਹਾਂ 45 ਕਿਲੋ ਚਵਾ ਦਾਂਗੇ। ਠੀਕ ਠੀਕ। ਬਾਕੀ ਮੌਕੇ ਦੀ ਗੱਲ ਹੁੰਦੀ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ। ਗਾਂ ਬਹੁਤ ਸੋਹਣੀ ਹੈ ਜੀ। ਇਹਦਾ ਰੇਟ ਕੀ ਕਰ ਦਿਓ ਬਾਈ ਜੀ?
170 ਰੇਟ ਆ ਤੇ ਗਾਂ ਬਹੁਤ ਸੋਹਣੀ ਹੈ ਬਾਈਆਂ ਦਾ। ਜਿਹਨੂੰ ਗਾਂ ਬਾਰੇ ਨੌਲੇਜ ਆ ਨਾ, ਜਿਹਨੂੰ ਪਤਾ ਗਾਂ ਦਾ ਵੀ ਗਾਂ ਹੈਗੀ ਹੈ, ਹਾਂਜੀ ਹਾਂਜੀ ਚਾਹੇ ਜਿਹਨੂੰ ਗਾਂ ਬਾਰੇ ਨੌਲੇਜ ਆ ਉਧਰ ਹਾਂਜੀ ਉਹ ਬੰਦੇ ਨੂੰ ਤਾਂ ਪਤਾ ਸਰ, ਜਿਹਨੂੰ ਹੁਣ ਬੰਦੇ ਨੂੰ ਪਤਾ ਹੀ ਨਹੀਂ ਗਾਂ ਬਾਰੇ, ਸਰ ਉਹਦਾ ਕੀ ਦੱਸੂਗਾ ਜੀ। ਹਾਂਜੀ ਹਾਂਜੀ ਗਾਂ ਦੇ ਬੱਚੇ ਆ ਜੀ, ਹਾਂਜੀ ਹਾਂਜੀ ਜੇ ਆਪਾਂ ਕਹਿੰਦੇ ਗਾਂ ਦਾ ਬੀਜ ਬਿਲਕੁਲ ਬਿਲਕੁਲ ਇਹ ਗਾਂ ਘਰ ਨਹੀਂ ਜਾਂਦਾ ਜੀ। ਬਿਲਕੁਲ ਬਿਲਕੁਲ ਹੁਣ ਪਾਣੀ ਆ ਨਾਲ ਰੋਣਾ ਸਾਰਾ ਕੁਝ ਸੱਚਾ। ਉਹਦਾ ਰੇਟ ਦੱਸੋ ਬਾਈ ਜੀ। ਉਹਦਾ ਰੇਟ 170 ਆ ਜੀ। ਉਹਦਾ ਵੀ 170 ਹੈ। ਹਾਂਜੀ, ਸੋ ਬਾਈਆਂ ਨਾਲ ਸੰਪਰਕ ਕਰ ਲਿਓ। ਗਾਈਆਂ ਬਾਈਆਂ ਕੋਲੇ ਨਾਗ ਬਹੁਤ ਸੋਹਣੇ ਆ ਟੌਪ ਤੋਂ ਟੌਪ ਹੀ ਹੈ ਜੀ। ਤੇ ਬਾਈ ਦਾ ਨੰਬਰ ਵਿੱਚ ਦਿੱਤਾ ਹੋਇਆ ਤੇ ਬਾਕੀ ਬਾਈ ਜੀ ਦੁਆਰੇ ਬਾਕੀ ਦੱਸਣਗੇ। ਹਾਂਜੀ, ਬਾਈ ਜੀ ਨੰਬਰ ਬੋਲੋ, ਨੰਬਰ ਬੋਲ ਹੀ ਦਿਓ ਬਾਈ ਜੀ। ਨੰਬਰ ਸਰ ਮੈਂ 78146 32262 ਤੇ ਜੇ ਕਿਸੇ ਭਰਾ ਨੇ ਹੋਰ ਹਲਕੇ ਭਾਅ ਦੀ ਗਾਂ ਲੈਣੀ ਹੈ, ਕੋਈ ਜਿਵੇਂ ਕਿਸੇ ਨੇ 20 ਕਿਲੋ ਵਾਲੀ ਲੈਣੀ ਹੁੰਦੀ ਹੈ ਜੀ, ਹਾਂਜੀ ਉਹ ਵੀ ਮਿਲ ਜੂ ਜੀ ਆਪਣੇ ਕੋਲ। ਉਹ ਜੇ ਕੋਈ 20 ਕਿਲੋ ਵਾਲੀ ਗਾਂ ਲੈਂਦਾ ਅੱਜ ਦੀ ਤਰੀਕ 'ਚ ਜੀ, ਹਾਂ, ਹਾਂ। ਉਹ ਵੀ 70,000 ਤੋਂ ਸਟਾਰਟ ਹੋ ਜੀ। 70,000 ਬਿਲਕੁਲ। ਇਹ ਨਹੀਂ ਹੈਗਾ ਕੋਈ ਜੇ 20 ਕਿਲੋ ਵਾਲੀ ਕੋਈ ਮੈਨੂੰ 50,000 ਦੀ ਮਿਲਦੀ, ਕਦੇ ਵੀ ਨਹੀਂ ਮਿਲਦੀ, ਉਹ ਜ਼ਮਾਨੇ ਗਏ ਜੀ। ਹਾਂਜੀ ਹਾਂਜੀ ਹੁਣ ਤਾਂ ਮੰਨ ਲਓ ਬਹੁਤ ਮਹਿੰਗਾਈ ਹੋਈ ਪਈ ਹੈ ਗਾਂ ਦੀ। ਬਿਲਕੁਲ ਬਿਲਕੁਲ। ਤੇ ਕੋਈ ਵੀ ਭਰਾ ਪੰਜਾਬ ਤੋਂ ਆਪਣੇ ਤੇ ਬਾਹਰੋਂ ਵੀ ਕੋਈ ਗਾਂ ਡੰਗਰ ਮੈਂ ਲੈਣਾ ਚਾਹੁੰਦਾ ਜੀ, ਆਪਣਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਆਪਣੇ ਕੰਟੈਕਟ ਕਰ ਲੇ। ਠੀਕ ਹੈ 24 ਘੰਟੇ ਆਪਣੇ ਕੋਲ ਗਾਵਾਂ ਵੀ ਹੁੰਦੀਆਂ, ਮੱਝਾਂ ਵੀ ਹੁੰਦੀਆਂ ਜੀ। ਠੀਕ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ ਤੇ ਬਾਈਆਂ ਨਾਲ ਜਰੂਰ ਸੰਪਰਕ ਕਰਿਓ। ਠੀਕ ਹੈ ਜੀ, ਧੰਨਵਾਦ।